Good morning, student. Today we are going to discuss about medical terminations of pregnancy. Medical terminations of pregnancy are legally act made in 1971. In this act, some condition where we legally terminate the pregnancy and discontinuity of the pregnancy. In this act is made for the continuations of pregnancy would involve serious risk of life or grave injury to the physical and mental health of the pregnant women. Jedi women de vich mentally or physically abnormality nu lead kar di a pregnancy ta os pregnancy nu discontinue kar sakde hain with the in the legal issues. For example, female preeclampsia, BP level zyada hai during delivery patients ki hai, patients nu hypovolemic shock ho sakta hai, patients nu toxic shock ho sakda hai. So is karke us de layi patients di life nu save karan de layi us pregnancy nu terminate kar dita ja sakda hai. There is the substantial risk of the child being born with the serious physical and mental abnormality so as to be is the handicapped in life. Like that patients jada baby di development of congenital abnormality ya, for example, physically asi ode vich vi keh sakde hain ki jo sexual determinations nahi hai. Next one is to the physically spinal bifida patients which abnormality hai, koi any organ hai, body is missing hai, part hai, missing hai. Mental abnormalities de vich aa gaya hydrocephalus, microcephalus, anencephalus, je oda abnormal cell structure, head structure hai, jide vich patients de handicap nu hunde chances zyada ne ki baby jadon further develop hoga to handicap whole life layi ohnu survive karna payega. Is condition de vich assi pregnancy nu terminate kar sakde ha. When the pregnancy is caused by rape, both in case of the major and the minor girl in the mentally imbalanced women. Jehdiyan women chahe oh age de vich vaddi hai, chahe choti hai, minor age hai, chahe major reason hai, je oh pregnancy during to the violent behavior ya fir ohde rape karke ho rahi hai, so us pregnancy nu terminate kita ja sakda medical under. Pregnancy caused as a result of failure of the contraceptive. Je kise family de vich unna di family complete ho chuki hai aur us to baad jo kise contraceptive failures de vich late pregnancy ho rahi hai, means adult age de jaake ho rahi hai, ta late pregnancy diyan complications nu prevent karan layi, aur second is the unwanted pregnancy hai jehdi us nu terminate kita ja sakda with the medical effect. Indications of the terminations of the medical terminations of pregnancy act. ਕਿਹੜੀਆਂ ਕਿਹੜੀਆਂ conditions ਦੇ ਵਿੱਚ ਅਸੀਂ ਉਸ ਨੂੰ terminate ਕਰ ਸਕਦੇ ਹਾਂ to save the life of the mother. ਜਦੋਂ ਸਾਨੂੰ mother ਦੀ ਜਿਹੜੀ life ਆ ਉਹ ਜ਼ਿਆਦਾ important ਹੋ ਜਵੇ rather than ਉਹਦੀ pregnancy ਤੋਂ. First is the cardiac disease with the history of to the decompensations into the previous pregnancy and between the pregnancies. ਜੇ ਉਹਦੀ ਪ੍ਰੀਵੀਅਸ ਹਿਸਟਰੀ ਹੈ ਕਿ ਉਸ ਨੂੰ ਕਾਰਡੀਅਕ ਡਿਸਆਰਡਰਸ ਆ ਜਾਂਦੇ ਆ ਪ੍ਰੀਵੀਅਸ ਪ੍ਰੈਗਨੈਂਸੀ ਦੇ ਵਿੱਚ, ਉਹਦੀਆਂ ਜਿਹੜੀਆਂ ਕੰਪਲੀਕੇਸ਼ਨ ਸੀਗੀਆਂ ਉਹ ਸੀਵੀਅਰ ਸੀ ਜਾਂ ਪ੍ਰੈਗਨੈਂਸੀ ਦੇ ਚੱਲਦੇ ਉਹਨੂੰ ਇਹ ਸਿੰਪਟਮ ਸੀਵੀਅਰ ਹੁੰਦੇ ਜਾ ਰਹੇ ਨੇ. ਫੋਰ ਐਗਜ਼ਾਮਪਲ ਪ੍ਰੀਇੰਕਲੈਂਪਸ਼ੀਆ ਕਹਿ ਦਿਓ, ਜਿਹਦੇ ਨਾਲ ਕਿ ਪੇਸ਼ੈਂਟਸ ਦਾ ਬੀਪੀ ਸਰਕਲ ਹੈ ਉਹ ਜ਼ਿਆਦਾ ਵਧਿਆ ਹੁੰਦਾ. ਸੋ ਉਹ ਕੰਪਲੀਕੇਸ਼ਨਸ ਫੀਮੇਲਸ ਨੂੰ ਡਿਊਰਿੰਗ ਡਿਲੀਵਰੀ ਟਾਈਮ ਫੀਮੇਲ ਲਈ ਕੀ ਆ ਹਾਰਮਫੁਲ ਹੋ ਸਕਦੀ ਆ, ਸੋ ਉੱਦਾਂ ਦੀਆਂ ਕੰਪਲੀਕੇਸ਼ਨਸ ਨੂੰ ਪ੍ਰੀਵੈਂਟ ਕਰਨ ਲਈ ਪ੍ਰੈਗਨੈਂਸੀ ਨੂੰ ਟਰਮੀਨੇਟ ਕੀਤਾ ਜਾ ਸਕਦਾ. Next is the chronic glomerulonephritis, means ki ya ki ode vich inflammations of the glomerules of the kidney the structures jehdi abnormality hoegi jide karke ki ya patients de vich ki ya circulatory factor hoega jide karke patients ki ya properly body de vich waste is bahar nahi niklegi, aur ede vich eh vi hai ki jada baby de vich ye circulate kar reya blood hai oh baby de vich ki ya abnormality nu lead karega. Mal and hypertension, je patients de vich ki ya hypertension severe hai, intra susceptibles hyperemesis gravidum, je onu severe vomiting hai, vaise ta normal pregnancy first trimester de vich ki hai mild vomiting gravidin hunda hai, but je hyperemesis hai jide vich patients hai jehda kuch vi oh absorb nahi karwa rahi jide karke malnourished hon karke female hai jehdi oh ki ohdi life nu risk rahega, aur jehda fetus hai oh vi properly grow nahi karega due to the nutritional deficiency. So edda di conditions de vich assi pregnancy nu terminate kar sakde ha.
ਸਰਵਾਈਕਲ ਔਰ ਬ੍ਰੈਸਟ ਮਾਲਜੈਂਸੀ ਜੇ ਉਸਨੂੰ ਕੋਈ ਲੰਪ ਵਗੈਰਾ ਜਾਂ ਬ੍ਰੈਸਟ ਦਾ ਕੈਂਸਰ ਜਾਂ ਸਰਵਿਕਸ ਏਰੀਆ ਆਫ ਦਾ ਯੂਟਰਸ ਦਾ ਕੈਂਸਰ ਹੈ ਤਾਂ ਫਰਦਰ ਜਿਹੜਾ ਕਿ ਉਹ ਸਪਰੈਡ ਨਾ ਹੋਵੇ ਇਸ ਕਰਕੇ ਉਸਨੂੰ ਪ੍ਰੈਗਨੈਂਸੀ ਨੂੰ ਡਿਸਕੰਟੀਨਿਊ ਕੀਤਾ ਜਾਂਦਾ। ਡਾਇਬਟਿਕ ਮਲਾਈਟਿਸ ਵਿਦ ਟੂ ਦਾ ਰੈਟੀਨੋਪੈਥੀ ਪੇਸ਼ੈਂਟਸ ਨੂੰ ਸੀਵੀਅਰ ਡਾਇਬਟਿਕ ਮਲਾਈਟਿਸ ਹੈ ਤਾਂ ਵਿਦ ਦਾ ਰੈਟੀਨੋਪੈਥੀ ਡਿਸਆਰਡਰਸ ਨੇ ਇਸ ਕੰਡੀਸ਼ਨਸ ਦੇ ਵਿੱਚ ਪੇਸ਼ੈਂਟਸ ਦੀ ਕ੍ਰਿਟੀਕਲ ਕੰਡੀਸ਼ਨ ਹੋ ਸਕਦੀ ਹੈ ਡਿਊਰਿੰਗ ਡਿਲੀਵਰੀ ਪੀਰੀਅਡ, ਸੋ ਇਸ ਕਰਕੇ ਪ੍ਰੈਗਨੈਂਸੀ ਨੂੰ ਟਰਮੀਨੇਟ ਕੀਤਾ ਜਾ ਸਕਦਾ। ਐਪੀਲੈਪਸੀ ਐਂਡ ਸਾਈਕੈਟ੍ਰਿਕ ਇਲਨੈਸ ਵਿਦ ਟੂ ਦਾ ਐਡਵਾਈਸ ਫੋਰ ਟੂ ਦਾ ਸਾਈਕੈਟ੍ਰਿਕਸ, ਜੇ ਸਾਈਕੈਟ੍ਰਿਕ ਕੰਡੀਸ਼ਨ ਹੈ ਵੀਮੈਨ ਦੀ ਫਰਦਰ ਉਹ ਕੀ ਹੈ ਨਾ ਤਾਂ ਪ੍ਰੋਪਰਲੀ ਬੇਬੀ ਦੀ ਕੇਅਰ ਕਰੇਗੀ ਔਰ ਪੇਸ਼ੈਂਟਸ ਨੂੰ ਐਪੀਲੈਪਸੀ ਜਾਂ ਸਾਈਕੈਟ੍ਰਿਕ ਇਲਨੈਸ ਹੈ, ਸੋ ਜਿਹਦੇ ਕਰਕੇ ਪੇਸ਼ੈਂਟ ਨੂੰ ਸੀਜ਼ਰ ਪੈਂਦੇ ਆ ਡਿਊਰਿੰਗ ਥਰੂ ਦਾ ਸੀਜ਼ਰ, ਪੇਸ਼ੈਂਟ ਹੈ ਜਿਹੜਾ ਉਹ ਪ੍ਰੈਗਨੈਂਸੀ ਜਾਂ ਸਿਜ਼ੇਰੀਅਨ ਜਾਂ ਬੇਬੀ ਦੀ ਟੇਕ ਕੇਅਰ ਲਈ ਸੂਟੇਬਲ ਨਹੀਂ ਹੈ, ਸੋ ਇਸ ਕਰਕੇ ਔਰ ਉਸਦੀ ਲਾਈਫ ਨੂੰ ਪ੍ਰੋਟੈਕਟ ਕਰਨ ਦੇ ਲਈ ਡਿਊਰਿੰਗ ਟੂ ਦਾ ਹਾਰਮੋਨਲ ਚੇਂਜਸ ਕਰਕੇ ਅਸੀਂ ਉਸਦੀ ਪ੍ਰੈਗਨੈਂਸੀ ਨੂੰ ਟਰਮੀਨੇਟ ਕਰ ਸਕਦੇ ਹਾਂ। ਸੋਸ਼ਲ ਇੰਡੀਕੇਸ਼ਨਸ ਦੇ ਵਿੱਚ ਟੂ ਪ੍ਰੀਵੈਂਟ ਦਾ ਗ੍ਰੇਵ ਇੰਜਰੀ ਆਫ ਟੂ ਦਾ ਫਿਜ਼ੀਕਲ ਐਂਡ ਮੈਂਟਲ ਹੈਲਥ ਆਫ ਦਾ ਪ੍ਰੈਗਨੈਂਟ ਵੀਮੈਨਸ, ਜਿਹਦੇ ਵਿੱਚ ਕੀ ਆ ਅਸੀਂ ਉਹਨੂੰ ਅਤੇ ਉਹਦੀ ਮੈਂਟਲ ਨੂੰ ਕੋਈ ਵੀ ਪੇਨ ਜਾਂ ਉਹਨੂੰ ਨਹੀਂ ਦੇਣਾ ਚਾਹੁੰਦੇ, ਸੋ ਇਸ ਕਰਕੇ ਅਸੀਂ ਸੋਸ਼ਲੀ ਉਸ ਚੀਜ਼ ਨੂੰ ਪ੍ਰੀਵੈਂਟ ਕਰ ਦਿੰਦੇ ਹਾਂ। ਅਨਪਲੈਨ ਪ੍ਰੈਗਨੈਂਸੀ ਵਿਦ ਦਾ ਲੋਅ ਸੋਸ਼ੋ ਇਕਨੋਮਿਕ ਸਟੇਟਸ, ਹੁਣ ਜਿਹੜੀ ਫੈਮਿਲੀਜ਼ ਦੇ ਵਿੱਚ ਕੀ ਹੈ ਕਿ ਲੋਅ ਸੋਸ਼ੋ ਇਕਨੋਮਿਕ ਸਟੇਟਸ ਹੈ ਬਟ ਜਿਹੜਾ ਬੇਬੀ ਆ ਉਹ ਕੀ ਹੈ ਕੰਸੀਵ ਹੋ ਗਿਆ, ਅਨਪਲੈਨਡ ਹੈ, ਅਨਵਾਂਟਿਡ ਪ੍ਰੈਗਨੈਂਸੀ ਆ ਡਿਊਰਿੰਗ ਟੂ ਦਾ ਕੰਟਰਾਸੈਪਟਿਵ ਫੇਲੀਅਰ ਜਾਂ ਕਿਸੇ ਵੀ ਰੀਜ਼ਨ ਕਰਕੇ, ਤਾਂ ਉੱਥੇ ਕੀ ਉਸਨੂੰ ਟਰਮੀਨੇਟ ਕੀਤਾ ਜਾ ਸਕਦਾ ਹੈ। ਕੋਸਡ ਬਾਈ ਦਾ ਰੇਪ ਐਂਡ ਅਨਵਾਂਟਿਡ ਪ੍ਰੈਗਨੈਂਸੀ ਕੋਸਡ ਡਿਊ ਟੂ ਦਾ ਫੇਲੀਅਰ ਆਫ ਐਨੀ ਕੰਟਰਾਸੈਪਟਿਵ ਡਿਵਾਈਸਿਸ, ਜਿਹੜੀ ਕੀ ਆ ਕੋਜ਼ਸ ਹੋ ਜਾਂਦੀ ਹੈ ਐਨੀ ਕੰਟਰਾਸੈਪਟਿਵ ਡਿਵਾਈਸਿਸ ਕਰਕੇ ਪ੍ਰੈਗਨੈਂਸੀ, ਸੋ ਉਸ ਕੰਡੀਸ਼ਨਸ ਦੇ ਵਿੱਚ ਕੀ ਅਸੀਂ ਉਸਨੂੰ ਅਵੋਇਡ ਕਰ ਸਕਦੇ ਹਾਂ। ਇਗੋਜੈਨਿਕ ਦੇ ਵਿੱਚ ਹੁੰਦਾ ਹੈ ਕਿ ਜਿਹਦੇ ਵਿੱਚ ਅਸੀਂ ਕਹਿੰਦੇ ਜੈਨੇਟਿਕ ਕੁਆਲਿਟੀ ਹੈ ਜਿਹੜੀ ਹਿਊਮਨ ਪਾਪੂਲੇਸ਼ਨ ਦੀ ਉਸ ਨੂੰ ਪ੍ਰਮੋਟ ਕਰਨਾ ਹੁੰਦਾ, ਸੋ ਉਹਦੇ ਵਿੱਚ ਕੀ ਆ ਸਟਰਕਚਰਲ ਐਨੋਕੋਪੈਲਸੀ, ਕ੍ਰੋਮੋਜ਼ੋਨਲ ਡਾਊਨ ਸਿੰਡਰਮ ਐਂਡ ਜੈਨੇਟਿਕ ਹੀਮੋਫੀਲੀਆ ਅਬਨੋਰਮੈਲਿਟੀਜ਼ ਨੇ ਜਿਹੜੀਆਂ ਉਹ ਫੀਟਸ ਦੇ ਵਿੱਚ ਡਿਵੈਲਪ ਹੋਣਗੀਆਂ, ਤਾਂ ਉਹਦੇ ਕਰਕੇ ਕੀ ਹੈ ਉਸ ਚੀਜ਼ ਨੂੰ ਰੋਕਿਆ ਜਾ ਸਕਦਾ। ਵੈਨ ਦਾ ਫੀਟਸ ਇਜ਼ ਲਾਈਕਲੀ ਟੂ ਬੀ ਡੀਫੋਰਮਡ ਡਿਊ ਟੂ ਐਕਸ਼ਨ ਆਫ ਦਾ ਟੈਟਰੋਜੈਨਿਕਸ ਡਰੱਗਸ ਇਨ ਅਰਲੀ ਪ੍ਰੈਗਨੈਂਸੀ, ਜਦੋਂ ਬੇਬ ਜਿਹੜੀ ਫੀਟਸ ਆ ਉਹਦੇ ਉੱਤੇ ਇਫੈਕਟ ਪੈਂਦਾ ਵਾ ਟੈਟਰੋਜੈਨਿਕ ਡਰੱਗਸ। ਟੈਟਰੋਜੈਨਿਕ ਡਰੱਗਸ ਹੁੰਦੀਆਂ ਨੇ ਜਿਹੜੀਆਂ ਕਿ ਡਿਸਟਰਬ ਕਰਦੀਆਂ ਨੇ ਫੀਟਸ ਦੀ ਗਰੋਥ ਐਂਡ ਡਿਵੈਲਪਮੈਂਟ ਦੇ ਵਿੱਚ, ਲਾਈਕ ਦੈਟ ਕੀ ਆ ਸਟਰੋਇਡ ਮੈਡੀਕੇਸ਼ਨਸ ਹੋ ਗਿਆ, ਇਨਲੀਗਲ ਮੈਡੀਕੇਸ਼ਨਸ ਹੋ ਗਿਆ ਜੇ ਵੀਮੈਨਸ ਲੈਂਦੀ ਆ, ਜਾਂ ਫਿਰ ਪਰਟੀਕੁਲਰ ਫਾਰਮ ਦੇ ਵਿੱਚ ਕੋਈ ਸਿਸਟਮੈਟਿਕ ਡਿਸੀਜ਼ ਹੈ, ਡਾਇਬਟਿਕ ਮਲਾਈਟਿਸ ਡਿਪੈਂਡੈਂਟ ਹੈ ਜਾਂ ਫਿਰ ਇਨਸੁਲਿਨ ਡਿਪੈਂਡੈਂਟ ਡਾਇਬਟਿਕ ਹੈ, ਉਹਦੇ ਵਿੱਚ ਕੀ ਆ ਉਸ ਡਰੱਗਸ ਦਾ ਉਹਦਾ ਸਾਈਡ ਇਫੈਕਟ ਹੋ ਸਕਦਾ। ਰੂਬੇਲਾ ਵਾਇਰਲ ਇਨਫੈਕਸ਼ਨ ਅਫੈਕਟਿੰਗ ਆਫ ਦਾ ਫਸਟ ਟ੍ਰਾਈਮੈਸਟਰ ਇਸ ਐਂਡ ਦਾ ਇੰਡੀਕੇਸ਼ਨਸ ਆਫ ਦਾ ਟਰਮੀਨੇਸ਼ਨ। ਰੈਕਮੈਂਡੇਸ਼ਨਸ ਐਸੋਸੀਏਟਡ ਵਿਦ ਦਾ ਐਟ ਲੀਸਟ ਰੈਕਮੈਂਡੇਸ਼ਨਸ ਅਗੇ 25 ਮੈਡੀਕਲ ਟਰਮੀਨੇਸ਼ਨਸ ਇਨ ਦੈਨ ਦਾ ਆਥੋਰਾਈਜ਼ ਸੈਂਟਰ ਐਂਡ ਹੈਵਿੰਗ ਏ ਸਰਟੀਫਿਕੇਟ, ਜਿਹੜੇ ਵੀ ਮੈਡੀਕਲ ਟਰਮੀਨੇਸ਼ਨਸ ਦੇ ਸੈਂਟਰਸ ਨੇ ਐਟ ਲੀਸਟ ਉਹਨਾਂ ਕੋਲ ਇੱਕ ਸੈਂਟਰਾਈਜ਼ ਸਰਟੀਫਿਕੇਟ ਹੋਣਾ ਚਾਹੀਦਾ ਹੈ ਔਰ ਉਹਨਾਂ ਕੋਲ ਅਥਾਰਟੀ ਹੋਣੀ ਚਾਹੀਦੀ ਆ ਕਿ ਉਹ ਮੈਡੀਕਲ ਐਕਟ ਦੇ ਅੰਡਰ ਕਿ ਉਸਨੂੰ ਟਰਮੀਨੇਟ ਕਰ ਸਕਦੇ ਨੇ, ਮੀਨਸ ਉਹ ਵਾਲੇ ਜਿਹੜੇ ਹੋਸਪਿਟਲਸ ਨੇ ਇਹ ਉਹ ਅਬੋਰਸ਼ਨ ਡਿਫਰੈਂਟ ਗੱਲ ਆ ਜਾਂਦੀ ਹੈ, ਮੈਡੀਕਲ ਟਰਮੀਨੇਸ਼ਨ ਹੋ ਜਾਂਦਾ ਜਿਹੜਾ ਅਸੀਂ ਲੀਗਲੀ ਟਰਨ ਕਰਦੇ ਹਾਂ, ਸੋ ਉਸ ਕੰਡੀਸ਼ਨਸ ਦੇ ਵਿੱਚ ਅਸੀਂ ਜਿੱਥੇ ਵਿੱਚ ਰੀਜ਼ਨ ਹੈ ਕਿ ਕੋਈ ਵੀ ਸਪੋਟੇਨੀਅਸ ਇਨਕੰਪਲੀਟ ਨਹੀਂ ਹੋਇਆ, ਇਹਦੇ ਵਿੱਚ ਟਰਮੀਨੇਟ ਆਪਣੇ ਆਪ ਕਰਨਾ ਇੰਡਿਊਸ ਅਬੋਰਸ਼ਨਸ ਦੇ ਅੰਡਰ ਆਉਂਦਾ, ਸੋ ਉਸੇ ਫਾਰਮ ਦੇ ਵਿੱਚ ਅਸੀਂ ਕੀ ਹੈ ਇਹਦੇ ਕੋਲ ਜਿਹਦੇ ਕੋਲ ਅਥਾਰਟੀ ਹੋਏਗੀ ਔਰ ਲੀਗਲੀ ਸਰਟੀਫਿਕੇਟ ਹੋਏਗਾ ਉਹੀ ਡਾਕਟਰ ਔਰ ਉਹੀ ਹੋਸਪਿਟਲ ਹੈ ਜਿਹੜਾ ਉਹ ਟਰਮੀਨੇਟ ਕਰ ਸਕਦੇ ਆ। ਵਨ ਹੈਜ਼ ਗੋਟ 6 ਮੰਥ ਹਾਊਸ ਸਰਜਨਸ ਟ੍ਰੇਨਿੰਗ ਇਨ ਦਾ ਓਬਸਟ੍ਰੈਕਟਿਕ ਐਂਡ ਗਾਇਨਾਕੋਲੋਜੀ, ਸੋ ਜਿਹੜੇ ਪਰਸਨਸ ਨੂੰ ਪਰਟੀਕੁਲਰ ਫਾਰਮ ਦੇ ਵਿੱਚ ਓਬਸਟ੍ਰੈਕਟਿਕ ਐਂਡ ਗਾਇਨਾਕੋਲੋਜੀ ਦਾ 6 ਮੰਥ ਦਾ ਟ੍ਰੇਨਿੰਗ ਹੈਗਾ ਉਹ ਕਰ ਸਕਦਾ। ਵਨ ਹੈਜ਼ ਗੋਟ ਡਿਪਲੋਮਾ ਔਰ ਡਿਗਰੀ ਇਨ ਦਾ ਓਬਸਟ੍ਰੈਕਟਿਕ ਐਂਡ ਗਾਇਨਾਕੋਲੋਜੀ, ਜਿਹਦੇ ਕੋਲ ਪਰਟੀਕੁਲਰਲੀ ਡਿਗਰੀ ਡਿਪਲੋਮਾ ਐਂਡ ਹੈ ਉਹ ਪਰਸਨ ਇਹਦੇ ਵਿੱਚ ਕਰ ਸਕਦਾ, ਜਿਹਦੇ ਕੋਲ ਕੀ ਹੈ ਪ੍ਰੋਪਰਲੀ ਟ੍ਰੇਨਿੰਗ ਨਹੀਂ ਹੈ ਜਾਂ ਉਹ ਪਰਸਨ ਇਸ ਨੂੰ ਨਹੀਂ ਕਰੇਗਾ। Terminations can only be performed in hospital established in maintained by to the government or place approved by the government, ਜਿਹੜੇ ਨੂੰ ਗਵਰਨਮੈਂਟ ਨੇ ਆਪਣੇ ਵੱਲੋਂ ਕੀ ਸਰਟੀਫਿਕੇਟਸ ਦਿੱਤੇ ਹੁੰਦੇ ਨੇ ਉਸ ਏਰੀਏ ਦੇ ਵਿੱਚ ਜਾਂ ਹੋਸਪਿਟਲ ਹੀ ਇਸ ਨੂੰ ਪ੍ਰੈਗਨੈਂਸੀ ਨੂੰ ਟਰਮੀਨੇਟ ਕਰ ਸਕਦੇ ਆ। ਪ੍ਰੈਗਨੈਂਸੀ ਕੈਨ ਓਨਲੀ ਵੀ ਟਰਮੀਨੇਟ ਔਨ ਦਾ ਰਿਟਨ ਕੰਸੈਂਟ ਆਫ ਦਾ ਵਿਮੈਨ, ਹਸਬੈਂਡ ਕੰਸੈਂਟ ਇਜ਼ ਨੋਟ ਰਿਕੁਆਇਰਡ।
ਪ੍ਰੈਗਨੈਂਸੀ ਨੂੰ ਟਰਮੀਨੇਟ ਕਰਨ ਦੇ ਲਈ ਵੀਮੈਨ ਆ ਜਿਹੜੀ ਉਹ ਕੌਨਸ਼ੀਅਸ ਫਾਰਮ ਦੇ ਵਿੱਚ ਹੁੰਦੀ ਹੈ ਕਿਉਂਕਿ ਕੋਈ ਵੀ ਕੰਡੀਸ਼ਨਸ ਦੇ ਵਿੱਚ ਉਹ ਅਬਨੋਰਮੈਲਿਟੀ ਦੇ ਵਿੱਚ ਨਹੀਂ ਹੁੰਦੀ ਸੋ ਇਸ ਕਰਕੇ ਵੀਮੈਨਸ ਦਾ ਜਿਹੜਾ ਕੰਸੈਂਟ ਫਾਰਮ ਆ ਉਹ ਇੰਸੈਂਸ਼ਨਲ ਹੈ ਇਹਦੇ ਵਿੱਚ ਪਾਰਟਨਰ ਦਾ ਨਹੀਂ ਕਿ ਉਹਨੂੰ ਪ੍ਰੈਸ਼ਰਾਈਜ਼ ਤਾਂ ਨਹੀਂ ਕਰਵਾਇਆ ਜਾ ਰਿਹਾ ਅਬੋਰਸ਼ਨ ਜਾਂ ਫਿਰ ਕਿਸੇ ਰੀਜ਼ਨ ਕਰਕੇ ਸੋ ਇਸ ਕਰਕੇ ਵੀਮੈਨਸ ਦਾ ਜਿਹੜਾ ਕੰਸੈਂਟ ਫਾਰਮ ਆ ਉਹ ਇੰਸੈਂਸ਼ਨਲ ਹੈ Next is the pregnancy in a minor girl below the age of the 18 years and the luteiny cannot be terminated without written consent of the parents and legal guardians. ਜਿਹਦੇ ਵਿੱਚ ਕੀ ਆ ਪ੍ਰੈਗਨੈਂਸੀ ਹੈ ਜੇ ਤਾਂ ਗਰਲ ਹੈ ਜਿਹੜੀ ਬਿਲੋ ਆਫ ਦਾ 18 ਈਅਰਸ ਤੋਂ ਏਜ ਤੋਂ ਘੱਟ ਹੈ ਜਿਹੜੀ ਕੀ ਹੈ ਲੀਗਲੀ ਅਡਲਟ ਨਹੀਂ ਹੈਗੀ ਜਾਂ ਫਿਰ ਲੂਟੀਨੀ ਕੈਨੋਟ ਬੀ ਟਰਮੀਨੇਟਡ ਜਿਹਦੇ ਕੀ ਹੈ ਮੈਂਟਲੀ ਇਲ ਪੇਸ਼ੈਂਟ ਹੈ ਜਿਹਨਾਂ ਦੀ ਮੈਂਟਲੀ ਕੰਡੀਸ਼ਨ ਹੈ ਜਿਹੜੀ ਉਹ ਪ੍ਰੋਪਰਲੀ ਸਟੇਬਲ ਨਹੀਂ ਹੈਗੀ ਜਿਹਦੇ ਵਿੱਚ ਉਹਨਾਂ ਨੂੰ ਲੀਗਲੀ ਕੰਸੈਂਟ ਫਾਰਮ 'ਤੇ ਉਹ ਸਾਈਨ ਨਹੀਂ ਕਰ ਸਕਦੇ ਸੋ ਉਸ ਫਾਰਮ ਦੇ ਵਿੱਚ ਅਸੀਂ ਪੇਰੈਂਟਸ ਤਾਂ ਉਹ ਲੀਗਲ ਸਾਈਨ ਹੈ ਜਾਂ ਜਿਹੜੇ ਗਾਰਡੀਅਨਸ ਨੇ ਉਹਨਾਂ ਤੋਂ ਸਾਈਨ ਕਰਵਾ ਸਕਦੇ ਹਾਂ Termination is permitted up to 20 weeks of pregnancy. When the pregnancy exceeds 12 weeks, option of the two medical practitioner is required. ਜਿਹੜੀ ਪ੍ਰੈਗਨੈਂਸੀ ਆ ਉਸੀ 20 ਵੀਕਸ ਤੱਕ ਦੀ ਪ੍ਰੈਗਨੈਂਸੀ ਨੂੰ ਅਸੀਂ ਟਰਮੀਨੇਟ ਕਰ ਸਕਦੇ ਹਾਂ ਜੇ ਪ੍ਰੈਗਨੈਂਸੀ 12 ਵੀਕ ਤੱਕ ਆ ਤਾਂ ਫਿਰ ਅਸੀਂ ਇਹਦੇ ਵਿੱਚ ਅਬੋਰਸ਼ਨਲ ਵਾਲੀਆਂ ਟੂ ਮੈਡੀਕਲ ਪ੍ਰੈਕਟਿਸਿਸ ਨੂੰ ਜਿਹੜਾ ਅਸੀਂ ਯੂਜ਼ ਕਰ ਸਕਦੇ ਹਾਂ ਦਾ ਅਬੋਰਸ਼ਨ ਹੈਜ਼ ਟੂ ਬੀ ਪਰਫੋਰਮਡ ਕੌਨਫੀਡੈਂਟਲੀ ਐਂਡ ਟੂ ਬੀ ਰਿਪੋਰਟਡ ਟੂ ਦਾ ਡਾਇਰੈਕਟਰ ਆਫ ਹੈਲਥ ਸਰਵਿਸਿਸ ਆਫ ਦਾ ਸਟੇਟ ਇਨ ਦਾ ਪ੍ਰਿਸਕ੍ਰਾਈਬਡ ਫਾਰਮ ਜਿਹੜਾ ਵੀ ਅਬੋਰਸ਼ਨ ਕੀਤਾ ਜਾਏਗਾ ਜਾਂ ਮੈਡੀਕਲ ਜਿਹੜਾ ਕੀ ਹੈ ਟਰਮੀਨੇਟ ਕੀਤਾ ਜਾਏਗਾ ਪ੍ਰੈਗਨੈਂਸੀ ਨੂੰ ਉਸ ਦੀ ਪ੍ਰੋਪਰਲੀ ਰਿਪੋਰਟ ਹੈ ਜਿਹੜੀ ਡਿਸਟ੍ਰਿਕਟ ਹੈਲਥ ਨੂੰ ਦਿੱਤੀ ਜਾਊਗੀ ਜਿਹਦੇ ਦੇ ਅੰਡਰ ਉਹ ਹੋਸਪਿਟਲ ਸਰਟੀਫਿਕੇਟ ਹੈ ਜਿਹਦੇ ਕੋਲ ਟਰਮੀਨੇਸ਼ਨ ਕਰਨ ਦਾ ਸਰਟੀਫਿਕੇਟ ਹੈ ਉਹ ਪ੍ਰੋਪਰਲੀ ਹਿਸਟਰੀ ਹੈ ਜਿਹੜੀ ਉਹ ਪੂਰੀ ਉਹ ਡਾਇਰੈਕਟਰ ਆਫ ਹੈਲਥ ਸਰਵਿਸਿਸ ਨੂੰ ਸਟੇਟ ਨੂੰ ਪ੍ਰਿਸਕ੍ਰਾਈਬਡ ਕਰਵਾਏਗਾ ਫਸਟ ਟ੍ਰਾਈਮਿਸਟਰ ਟਰਮੀਨੇਸ਼ਨ ਆਫ ਦਾ ਪ੍ਰੈਗਨੈਂਸੀ ਜੇ ਤਾਂ ਫਸਟ ਟ੍ਰਾਈਮਿਸਟਰ ਦੇ ਵਿੱਚ ਉਹਨੂੰ ਪ੍ਰੈਗਨੈਂਸੀ ਹੈ ਟਰਮੀਨੇਟ ਕਰਨੀ ਹੈ ਦੈਨ ਮੈਡੀਕਲ ਮੈਥਡ ਆਫ ਦਾ ਫਸਟ ਟ੍ਰਾਈਮਿਸ਼ਨ ਇਜ਼ ਅਬੋਰਸ਼ਨਸ ਮੈਫੀਪ੍ਰੈਸਟੋਨ RU486 ਐਂਡ ਮੈਸੋਪ੍ਰੋਟੋਸੋਲ ਦੀਜ਼ ਆਰ ਦਾ ਮੈਡੀਕੇਸ਼ਨ ਇਨ ਦਾ ਸਿੰਪਲ ਲੈਂਗੁਏਜ ਵੀ ਕੈਨ ਸੇ ਦੈਟ ਦਾ ਅਬੋਰਸ਼ਨ ਕਿੱਟ ਵਿਦ ਦਾ ਮੈਡੀਕੇਸ਼ਨ ਅਸੀਂ ਪੇਸ਼ੈਂਟਸ ਨੂੰ ਕੀ ਆ ਉਸਦੇ ਜਿਹੜਾ ਪ੍ਰੋਡਕਟ ਆਫ ਕੰਸੈਪਸ਼ਨ ਹੈਗਾ ਉਸਨੂੰ ਐਕਸਪਲ ਕਰ ਸਕਦੇ ਹਾਂ ਵਿਦ ਦਾ ਮੈਡੀਕੇਸ਼ਨ ਸਰਜੀਕਲ ਮੈਥਡ ਆਫ ਦਾ ਫਸਟ ਟ੍ਰਾਈਮਿਸ਼ਨ ਵਿੱਚ ਅਬੋਰਸ਼ਨ ਦੇ ਵਿੱਚ ਜਿਹੜੇ ਅਸੀਂ ਆਲਰੇਡੀ ਅਬੋਰਸ਼ਨ ਦੇ ਵਿੱਚ ਡਿਸਕਸ ਕੀਤੇ ਆ ਵੈਕਿਊਮ ਐਸਪੀਰੇਸ਼ਨ ਜਿਹਦੇ ਵਿੱਚ ਕੀ ਆ ਅਸੀਂ 12 ਵੀਕ 'ਤੇ ਜਿੱਥੇ ਕਿ ਜਾ ਕੇ ਜਿਹੜੇ ਪ੍ਰੋਡਕਟ ਆਫ ਕੰਸੈਪਸ਼ਨ ਹੈ ਉਸਨੂੰ ਵੈਕਿਊਮ ਦੇ ਨਾਲ ਜਾ ਕੇ ਐਸਪੀਰੇਸ਼ਨ ਮੀਨਸ ਐਸਪੀਰੇਟ ਕਰ ਸਕਦੇ ਹਾਂ ਅਤੇ ਉਹ ਪ੍ਰੋਡਕਟ ਜਿਹੜੇ ਯੂਟਰਸ 'ਚੋਂ ਰਿਮੂਵਡ ਹੋ ਜਾਂਦੇ ਆ ਸਕਸ਼ਨ ਐਵੈਕੂਏਸ਼ਨ ਐਂਡ ਟੂ ਦਾ ਕਿਊਰੀਟੇਜ ਜਦੋਂ ਸੰਕਸ਼ਨਿੰਗ ਐਵੈਕੂਏਸ਼ਨ ਮੀਨਸ ਉਸ ਏਰੀਆ ਸਰਵਿਕਸ ਦੇ ਥਰੂ ਸੰਕਸ਼ਨਿੰਗ ਐਵੈਕੂਏਸ਼ਨ ਕਰ ਸਕਦੇ ਹਾਂ ਜੇ ਐਵੈਕੂਏਸ਼ਨ ਪੋਸੀਬਲ ਨਹੀਂ ਹੈ ਦੈਨ ਅਸੀਂ ਕਿਊਰੀਟੇਜ ਕਿਊਰੀਟੇਜ ਇੱਕ ਇੰਸਟਰੂਮੈਂਟਸ ਦੇ ਨਾਲ ਹੁੰਦਾ ਕਿ ਉਸ ਚੀਜ਼ ਨੂੰ ਅਸੀਂ ਕਿਊਰੀਟੇਜ ਕਰ ਦਿੰਦੇ ਹਾਂ ਉਸ ਚੀਜ਼ ਨੂੰ ਅਸੀਂ ਰਿਮੂਵਡ ਕਰ ਦਿੰਦੇ ਹਾਂ ਡੈਲੀਟੇਸ਼ਨ ਐਂਡ ਐਵੈਕੂਏਸ਼ਨ ਡੈਲੀਟੇਸ਼ਨ ਸਰਵਿਕਸ ਦੀ ਡਾਇਲੇਟ ਕਰਕੇ ਵਿਦ ਦਾ ਮੈਡੀਕੇਸ਼ਨ ਐਂਡ ਐਵੈਕੂਏਸ਼ਨ ਮੀਨਸ ਕੀ ਆ ਕਿ ਅਸੀਂ ਉਸ ਚੀਜ਼ ਨੂੰ ਕੀ ਆ ਐਵੈਕੂਏਟ ਕਰ ਦਿੰਦੇ ਹਾਂ ਜਿਹੜਾ ਕੀ ਆ ਪ੍ਰੋਡਕਟ ਆਫ ਕੰਸੈਪਸ਼ਨ ਹੈ Dilatation and evacuations are rapid method. It can be done as to the outdoor procedure with the diazepam sedation and to the paracervical block anesthesia. ਹੁਣ ਇਹਦੇ ਨਾਲ ਕੀ ਅਸੀਂ ਕੀ ਕਰਦੇ ਹਾਂ ਕਿ ਉਹ ਪੈਰਾ ਏਰੀਆਸ ਦੇ ਵਿੱਚ ਕੀ ਹੈ ਬਲੋਕ ਐਨਸਥੀਜ਼ੀਆ ਹੋ ਜਾਂਦਾ ਕਿ ਪੈਰੀਫਰਲ ਏਰੀਆ ਦੇ ਵਿੱਚੋਂ ਉਹਨੂੰ ਕੀ ਹੈ ਸੈਂਸੇਸ਼ਨ ਜਾਣੀ ਬੰਦ ਹੋ ਜਾਂਦੀ ਹੈ ਜਿਹਦੇ ਨਾਲ ਕੀ ਆ ਫਿਰ ਸਰਵਿਕਸਿਸ ਏਰੀਏ ਦੇ ਨਾਲ ਕੀ ਹੈ ਯੂਟਰਸ ਨੂੰ ਡਾਇਲੇਟ ਕਰਕੇ ਉੱਥੋਂ ਅਵੈਕੂਏਟ ਜਿਹੜਾ ਪ੍ਰੋਡਕਟ ਆਫ ਫੇਟਸ ਹੈ ਉਸਨੂੰ ਰਿਮੂਵ ਕਰ ਦਿੱਤਾ ਜਾਂਦਾ ਨੈਕਸਟ ਇਜ਼ ਸਲੋ ਮੈਥਡ ਸਲੋ ਡਾਇਲੇਟੇਸ਼ਨ ਆਫ ਦਾ ਸਰਵਿਕਸ ਇਜ਼ ਅਚੀਵਡ ਬਾਈ ਇਨਸਰਟਿੰਗ ਦਾ ਲੈਮੀਨੀਅਰ ਟੈਂਟ ਇਨ ਟੂ ਦਾ ਸਰਵਾਈਕਲ ਕੈਨਾਲ ਦਿਸ ਇਜ਼ ਆ ਫੋਲੋਡ ਬਾਈ ਟੂ ਦਾ ਇਵੈਕੂਏਸ਼ਨ ਆਫ ਦਾ ਯੂਟਰਸ ਆਫਟਰ 12 ਆਰ ਇਹਦੇ ਵਿੱਚ ਕੀ ਹੈ ਕਿ ਅਸੀਂ ਮੈਡੀਕੇਸ਼ਨ ਜਿਹੜੀ ਸਰਵਿਕਸ ਏਰੀਆਸ ਦੇ ਵਿੱਚ ਇੰਪਲਾਂਟ ਕਰਦੇ ਹਾਂ ਜਿਹਦੇ ਨਾਲ ਉਹ ਗ੍ਰੈਜੂਲੀ ਕੀ ਆ ਸਰਵਿਕਸ ਏਰੀਆ ਨੂੰ ਡਾਇਲੇਟ ਕਰਦੀ ਰਹਿੰਦੀ ਹੈ ਯੂਟਰਸ ਦੇ ਜਿਵੇਂ ਉਹ ਡਾਇਲੇਟ ਕਰਦੀ ਹੈ 12 ਆਰਸ ਦੇ ਵਿੱਚ ਇਸ ਤੋਂ ਬਾਅਦ ਚੋਂ ਕੀ ਅਸੀਂ ਉਸਨੂੰ ਇਵੈਕੂਏਟ ਕਰਦੇ ਹਾਂ ਜਿਹੜਾ ਉਹਦਾ ਪ੍ਰੋਡਕਟ ਆਫ ਕੰਸੈਪਸ਼ਨ ਹੈ ਮਿਡ ਟ੍ਰਾਈਮਿਸਟਰ ਆਫ ਦਾ ਪ੍ਰੈਗਨੈਂਸੀ ਜਿੱਥੇ ਹੀ ਆ ਕੇ ਕੀ ਹੈ ਸੈਕਿੰਡ ਟ੍ਰਾਈਮਿਸਟਰ ਦੇ ਵਿੱਚ ਪ੍ਰੈਗਨੈਂਸੀ ਹੈ ਜਿਹੜੀ ਆ ਜਾਂਦੀ ਆ ਪ੍ਰੋਸਟੈਂਗੂਲੇਲਾ ਡਾਇਨਸ ਦਿਸ ਇਜ਼ ਦਾ ਐਕਟ ਆਫ ਦਾ ਸਰਵਿਕਸ ਐਂਡ ਦਾ ਯੂਟਰਸ ਇਹਦੇ ਵਿੱਚ ਕੀ ਆ ਅਸੀਂ ਆਰਟੀਫਿਸ਼ਲ ਜਿਹੜੀਆਂ ਵਿਦ ਦਾ ਮੈਡੀਕੇਸ਼ਨ ਦੇ ਨਾਲ ਅਸੀਂ ਉਸਨੂੰ ਕੀ ਆ ਯੂਟਰਸ ਜਿਹੜੀਆਂ ਕੰਟਰੈਕਸ਼ਨਸ ਨੇ ਉਹਨਾਂ ਨੂੰ ਸਟਿਮੂਲੇਟ ਕਰਦੇ ਹਾਂ ਆਕਸੀਟੋਸਿਨ ਯੂਜ਼ ਵਿਜ਼ ਟੂ ਦਾ ਇੰਟਰਾਵੀਨਸ ਨੋਰਮਲ ਸਲਾਈਨ ਅਲੋਂਗ ਵਿਦ
any of the medication. Oxytocin medication hai jehdi ki assi IV patients nu provide karwane ha jide naal ki hai medication ki hai stimulate kar diya artificial uterine contractions nu. Next aage sade ko surgical method je ta pregnancy hegi 13 to 15 week more than of the first trimester 12 weeks tak first trimester hunda second trimester de vich ki hai ki je pregnancy 13 to 15 weeks tak hai dilatation and evacuation hai jehdi assi usnu continue kar sakte ha. But the pregnancy is more than of the 16 week, then intrauterine installations of the hypotonic solutions de naal assi usnu removed karde ha. There is the liberation and prostaglandins falling narcosis of the amniotic epithelium that the decidua. This is turned excited uterine contraction and result eclosions of the fetus. Is ki hai ki artificial uterine contractions ne excite kar diya means reduce कर दिया ने जिदे करके किया uterine से जड़िया normal contractions like as a normal delivery time होंदी ने जो तो contractions होंदी ने तो जड़े product of conception है वो expel हो जांदा तो जिदे करके किया वो abortion जड़ा हो successfully हो जांदा. Complications of the medical terminations of the pregnancy, pregnancy दे नाल complications की आंदी immediately किया in after few hours injury of the cervix. ਇਹਦੇ ਵਿੱਚ ਕੀ ਹੈ ਕਿ forcefully dilatation ਜਿੱਦਾਂ ਕਿ dilatation and curettage ਦੇ time ਕੀ ਹੈ forcefully instrumental ਦੇ ਨਾਲ curettager ਦੇ ਨਾਲ ਜਦੋਂ curettage ਕੀਤਾ ਜਾਂਦਾ ਤਾਂ inner sided cervix ਜਿਹੜੀ ਆ ਉਹ injury ਹੋ ਸਕਦੀ ਹੈ. Uterine perforations during to the D and E. During perforation ਹੈ evacuations ਕਰਦੇ ਆ pressurized ਹੁੰਦੀ ਆ ਤੇ ਉਹਦੇ ਵਿੱਚ ਕੀ ਹੈ perforated ਹੋ ਸਕਦੀ ਆ ਆਪਦੇ ਏਰੀਏ ਦੇ ਉੱਤੋਂ ਸੋ ਜਿਹਦੇ ਕਰਕੇ ਕੀ ਹੈ dilated and evacuations ਹੁੰਦੀ ਆ. Hemorrhagic and shock due to the trauma, incomplete abortion, atonic uterus or rarely coagulation failure. ਹੁਣ patient ਦੇ ਵਿੱਚ ਕੀ ਹੈ ਕਿ hemorrhagic shock ਹੋ ਸਕਦਾ ਹੈ patient ਨੂੰ ਕਿੱਦਾਂ ਕਿ hypovolemic shock ho sakta hai during abortion ek ta excessive bleeding hon karke second is to the koi bhi injury inner sided ho jandi hai uterus wall ya cervix te trauma ho gaya ya fir incomplete abortion jede with the medications kit de naal jidda assi medications katde ha ode naal incomplete abortion ho janda some parts of the jede fetus te nahi ya fir conception se product ne oh inner sided rehnde ne jide karke septic reason ban janda septic reason hon karke ki ya oh coagulation hai jedi utthe hon karke inflammation ho start हो सकती है. थ्रोम्बोसिस और एम्बोलिज्म पेशेंट्स ਦੇ ਵਿੱਚ ਕੀ ਹੈ ਥ੍ਰੋਮਬੋਸਿਸ ਇਨਰ ਸਾਈਡਡ ਬਾਡੀ ਦੇ ਵਿੱਚ ਜਾਂ ਤਾਂ ਕਲੋਟਿੰਗ ਫੈਕਟਰ ਬਣਨੇ ਸਟਾਰਟ ਹੋ ਜਾਂਦੇ ਆ ਫਿਰ ਉਹ ਕਲੋਟਿੰਗ ਫੈਕਟਰ ਕੀ ਹੈ ਐਂਬੋਲੇਟ ਕਰਦਾ ਜਦੋਂ ਫੁੱਲ ਬਾਡੀ ਦੇ ਵਿੱਚ ਫਿਰ ਉਹਦੇ ਨਾਲ ਕੀ ਹੈ ਕਿ ਪੇਸ਼ੈਂਟਸ ਦੇ ਵਿੱਚ ਫਰਦਰ ਕੰਪਲਿਕੇਸ਼ਨਸ ਆਉਂਦੀਆਂ ਨੇ ਕਿ ਬਲੱਡ ਸਪਲਾਈ ਹੈ ਜਿਹੜੀ ਉਹ ਰੁਕ ਸਕਦੀ ਹੈ ਜਾਂ ਪੇਸ਼ੈਂਟ ਨੂੰ ਕਲੋਟਿੰਗ ਫੈਕਟਰ ਡਿਸਆਰਡਰਸ ਹੋ ਸਕਦੇ ਆ. Post abortial ਟ੍ਰੇਡ ਆਫ ਪੇਨ ਬਲੀਡਿੰਗ ਐਂਡ ਲੋ ਗ੍ਰੇਡ ਫੀਵਰ ਡਿਊ ਟੂ ਦਾ ਰਿਟੇਨਡ ਕਲੋਟ ਔਰ ਪ੍ਰੋਡਕਟ. ਹੁਣ ਕੀ ਹੈ ਪੇਸ਼ੈਂਟਸ ਨੂੰ ਪੇਨ ਹੋ ਸਕਦੀ ਹੈ ਬਲੀਡਿੰਗ ਹੋ ਸਕਦੀ ਹੈ ਲੋ ਗ੍ਰੇਡ ਫੀਵਰ ਹੋ ਸਕਦਾ ਡਿਊਰਿੰਗ ਟੂ ਦਾ ਸੈਪਟਿਕ ਡਿਸਆਰਡਰ. ਸੈਪਟਿਕ ਦੇ ਵਿੱਚ ਕੀ ਆ ਕਿ ਯੂਟਰਸ ਦੇ ਵਿੱਚ ਪ੍ਰੋਪਰਲੀ ਉਸ ਚੀਜ਼ ਦਾ ਕਲੀਨ ਨਾ ਹੋਣਾ ਉਹਦੇ ਪ੍ਰੋਡਕਟਸ ਨੇ ਜਿਹੜੇ ਇੰਡੋਮੀਟ੍ਰੀਅਸ ਸ਼ੈਡ ਹੈ ਜਿਹੜੀ ਉਹ ਇਨਸਾਈਡਡ ਹੈ ਜਾਂ ਪ੍ਰੈਜੈਂਟਲ ਪ੍ਰੋਡਕਟ ਅੰਦਰ ਰਹਿ ਗਏ ਫੀਟਸ ਹੈ ਜਿਹੜਾ ਉਹ ਐਕਸਪੈਲ ਹੋ ਗਿਆ ਕੋਈ ਵੀ ਯੂਟਰਸ ਦਾ ਜਿਹੜਾ ਇਨਰ ਪ੍ਰੋਡਕਟ ਆਫ ਦਾ ਕਨਸੈਪਸ਼ਨ ਕੋਈ ਵੀ ਇਨਰ ਸਾਈਡਰ ਰਹਿ ਗਿਆ ਤਾਂ ਉਸ ਨੇ ਪੋਸਟ ਅਬੋਰਸ਼ਨਸ ਦੇ ਬਾਅਦ ਚੋਂ ਉਹਨੂੰ ਪੇਸ਼ੈਂਟਸ ਨੂੰ ਕੰਪਲੀਕੇਸ਼ਨਸ ਆਉਣਗੀਆਂ ਤੇ ਜਿਹਦੇ ਕਰਕੇ ਪੇਸ਼ੈਂਟਸ ਨੂੰ ਸੀਵੀਅਰ ਇਨਫੈਕਸ਼ਨਸ ਦੇ ਅੰਡਰ ਆ ਸਕਦਾ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪੇਸ਼ੈਂਟਸ ਨੂੰ ਫਰਦਰ ਟੌਕਸਿਕ ਵੀ ਹੋ ਸਕਦਾ ਟੌਕਸਿਕ ਸ਼ੌਕ ਸਿੰਡਰਮਸ ਹੁੰਦੇ ਨੇ ਫਰਦਰ ਪੇਸ਼ੈਂਟਸ ਨੂੰ ਕੀ ਆ ਉਸ ਨੂੰ ਇਨਫੈਕਸ਼ਨਸ ਪ੍ਰੋਸੈਸ ਵੀ ਹੋ ਸਕਦਾ. ਨੈਕਸਟ ਇਜ਼ ਅ ਮੇਨਲੀ ਕੀ ਹੈ ਰਿਮੋਟਡ ਜਿਹੜੀ ਇਹਦੇ ਵਿੱਚ ਗੱਲਾਂ ਨੋਟਡ ਕਰਨੀਆਂ ਗਾਇਨੋਕੋਲੋਜੀਕਲ ਕੰਪਲੀਕੇਸ਼ਨਸ ਪੇਸ਼ੈਂਟਸ ਨੂੰ ਆ ਸਕਦੀਆਂ ਨੇ. ਫਸਟ ਵਨ ਜਿਹਦਾ ਮੈਂਸਚੁਰਲ ਡਿਸਟਰਬੈਂਸ ਆਫਟਰ ਜਦੋਂ ਕੀ ਹੈ ਇੰਡੋਮੀਟ੍ਰੀਅਸ ਤੁਸੀਂ ਫੋਰਸਫੁਲੀ ਕੀ ਹੈ ਸ਼ੇਟ ਕਰ ਦਿੰਦੇ ਆ ਤਾਂ ਉਹਦੇ ਵਿੱਚ ਕੀ ਹੈ ਕਿ ਪੇਸ਼ੈਂਟਸ ਨੂੰ ਉਹਦਾ ਜਿਹੜੀ ਆ ਹਾਰਮੋਨਲ ਸਡਨਲੀ ਬਾਡੀ ਦੇ ਵਿੱਚ ਚੇਂਜ ਹੁੰਦੀ ਆ ਡਿਊਰਿੰਗ ਟੂ ਦਾ ਅਬੋਰਸ਼ਨ ਪ੍ਰੈਗਨੈਂਸੀ ਤੋਂ ਇੱਕ ਸਡਨਲੀ ਨੋਨ ਪ੍ਰੈਗਨੈਂਟ ਕੰਡੀਸ਼ਨ ਆਉਂਦੀ ਹੈ ਜਿਹਦੇ ਕਰਕੇ ਕਿ ਹਾਰਮੋਨਲ ਡਿਸਟਰਬੈਂਸ ਹੋਣ ਕਰਕੇ ਫਰਦਰ ਫੀਮੇਲਸ ਨੂੰ ਕੀ ਆ ਮੈਂਸਚੁਰਲਸ ਪ੍ਰੋਬਲਮ ਆਉਣਗੀਆਂ. Chronic pelvic inflammatory due to the poor practices ਜਾਂ ਫਿਰ pelvic area ਦੇ ਵਿੱਚ inflammatory process ਜਾਂ ਫਿਰ any injury ਜਾਂ trauma ਹੋਣ ਨਾਲ patients ਦੀ proper care ਨਾ ਹੋਣ ਕਾਰਨ after abortion patient ਨੂੰ proper perineal care ਨਾ ਦੇਣ ਨਾਲ patient ਨੂੰ further ਕੀ ਹੈ infection ਹੋ ਸਕਦਾ pelvic inflammatory disease ਨੇ ਜਿਹੜੀਆਂ ਉਹ develop ਹੋ ਸਕਦੀਆਂ.
infertility due to the corneal block. Her patient nu jehda curettage form de under hai ki cervix nu forcefully open kita janda jide vich curettage kita janda ya fir ki hai jehdiyan ki hai with the medication side effect ki hai patients de ya fir tubule nu affected hon de naal patients diyan tubes ne jehdiyan oh block ho sakdiyan ne aur patients de vich further ki hai pregnancy conceive karan de layi ability hai jehdi oh khatam ho sakdi hai. Scar endometriosis, patients de jo endometrial layer hai jehdi us nu curettage ਕੀਤਾ ਜਾਂਦਾ ਸੋ ਉਹਦੇ ਨਾਲ ਕੀ ਆ ਉਸ ਏਰੀਆ ਤੇ ਪਾਰਟਿਕੂਲਰ ਜਿਹੜੀ ਕੀ ਆ ਅੱਧੀ ਲੇਅਰ ਜਾਂ ਤਾਂ ਇਨਸਾਈਡਰ ਰਹਿ ਜਾਂਦੀ ਆ ਜਾਂ ਉਸ ਏਰੀਆ ਤੇ ਕੀ ਆ ਇਨਫੈਕਸ਼ਨਸ ਹੋਣ ਦੇ ਚਾਂਸਸ ਆ ਜਿਹੜੇ ਉਹ 1% ਐਕਸਟੈਂਡ ਹੋ ਜਾਂਦੇ ਆ. ਯੂਟਰਾਈਨ ਸਾਈਨਚੇਟ ਲੀਡਿੰਗ ਟੂ ਦਾ ਸੈਕੰਡਰੀ ਐਮਨੋਰੀਆ. ਹੁਣ ਪੇਸ਼ੈਂਟਸ ਦੇ ਵਿੱਚ ਕੀ ਆ ਕਿ ਉਹ ਨਾਰਮਲ ਏਜ ਬੀਰਿੰਗ ਪ੍ਰੋਸੈਸ ਦੇ ਵਿੱਚ ਸੀਗੀ ਬਟ ਉਹਦੇ ਵਿੱਚ ਕੀ ਆ ਕਿ ਪੇਸ਼ੈਂਟਸ ਨੂੰ ਲੌਂਗ ਟਾਈਮ ਤੱਕ ਜਿਹੜੇ ਕੀ ਆ ਉਹ ਐਬਸੈਂਸ ਆਫ ਦਾ ਪੀਰੀਅਡ ਆ ਉਹ ਰਹਿ ਸਕਦੇ ਆ. Next, obstetrical complications, recurrent mid-trimester abortion due to the cervical incontinency. ਹੁਣ ਕੀ ਆ ਉਹਦੇ ਵਿੱਚ ਮਿਡ ਸਟਰਮ ਜਿਹੜਾ ਅਬੋਰਸ਼ਨ ਹੋ ਸਕਦਾ ਹੈ ਸਰਵਾਈਕਲ ਇਨਕੰਟੀਨੈਂਸੀ ਜੇ ਉਹ ਫਰਦਰ ਪ੍ਰੈਗਨੈਂਸੀ ਕੀ ਕਰਦੀ ਆ ਉਹਦੇ ਨਾਲ ਕੀ ਆ ਸਰਵਾਈਕਲ ਦੇ ਵਿੱਚ ਅਬਨੋਰਮੈਲਿਟੀਜ਼ ਔਨ ਕਰਕੇ ਕੀ ਆ ਉਹਨੂੰ ਰੀਕਰੈਂਟ ਅਬੋਰਸ਼ਨ ਹੋ ਸਕਦਾ. ਇੱਕ ਟੋਪਿਕ ਪ੍ਰੈਗਨੈਂਸੀ 3-fold ਇਨਕਰੀਜ਼ਿੰਗ. ਹੁਣ ਇਹਦੇ ਵਿੱਚ ਇੱਕ ਟੋਪਿਕ ਪ੍ਰੈਗਨੈਂਸੀ ਹੋ ਸਕਦੀ ਆ ਜਾਂ ਤਾਂ ਕੀ ਆ ਫਲੋਪੀਅਨ ਟਿਊਬ 'ਚ ਹੋ ਜਾਵੇ, ਓਵਰੀ 'ਚ ਹੋ ਜਾਵੇ ਔਰ ਯੂਟਰਸ ਦੇ ਨਾਰਮਲ ਪ੍ਰੋਸੈਸ ਦੇ ਵਿੱਚ ਨਾ ਹੁੰਦੇ ਹੋਏ ਅਬਡੋਮੀਨਲ ਇੱਕ ਟੋਪਿਕ ਪ੍ਰੈਗਨੈਂਸੀ ਵੀ ਹੋ ਸਕਦੀ ਆ. ਪ੍ਰੀ ਟਰਮ ਲੇਬਰ ਜਿਹੜਾ ਉਹ ਤਾਂ ਨੋਰਮਲ ਲੇਬਰ ਹੈ ਉਹਦੇ ਵਿੱਚੋਂ ਕੀ ਹੈ ਕਿ 37th week ਤੋਂ ਅਬਬ ਜਾ ਕੇ ਹੋਏਗਾ ਬਟ ਦਾ ਪ੍ਰੀ ਟਰਮ ਦੇ ਵਿੱਚ ਕੀ ਹੈ ਬਿਫੋਰ ਆਫ ਦਾ ਨੋਰਮਲ ਲੇਬਰ ਤੋਂ ਪਹਿਲਾਂ ਹੀ ਉਹਦਾ ਵੀਕਸ ਤੋਂ ਪਹਿਲਾਂ ਉਹਦੀ ਡਿਲੀਵਰੀ ਹੋ ਜੂਗੀ ਜਿਹਦੇ ਵਿੱਚ ਬੇਬੀਜ਼ ਦੇ ਵਿੱਚ ਕੀ ਆ ਕੰਪਲੀਕੇਸ਼ਨਸ ਆਉਣਗੀਆਂ ਪ੍ਰੀ ਮਚਿਓਰ ਬੇਬੀ ਹੋਏਗਾ. ਡਾਇਸ ਮਚਿਓਰਿਟੀ ਦੇ ਵਿੱਚ ਕੀ ਆ ਕਿ ਪੇਸ਼ੈਂਟਸ ਨੂੰ ਡਿਫੀਕਲਟੀ ਹੋ ਗਈ ਕਿਹੜੀ ਕੀ ਆ ਯੂਰਿਨ ਪਾਸ ਕਰਨ ਦੇ ਵਿੱਚ. ਫਰਦਰ ਉਹਦੇ ਕੀ ਆ ਡਾਇਸ ਮੈਚਿਓਰਿਟੀ ਦੇ ਵਿੱਚ ਕੀ ਹੋਏਗਾ ਕਿ ਪੇਸ਼ੈਂਟਸ ਦੇ ਵਿੱਚ ਜਿਹੜੀਆਂ ਹੈਗੀਆਂ ਮੀਨੋਪੋਜ਼ਲ ਸਿੰਪਟਮਸ ਨੇ ਉਹ ਕੀ ਹੈ ਸੀਵੀਅਰ ਹੋ ਜਾਣਗੇ. ਇਨਕਰੀਜ਼ਿੰਗ ਦਾ ਪੈਰੀਟੈਨਲ ਲੋਸਿਸ ਪੈਰੀਨੇਟਲ ਲੋਸਿਸ. ਹੁਣ ਕੀ ਆ ਪੈਰੀਨੀਅਲ ਲੇਅਰ ਹੈ ਜਿਹੜੀ ਉਹ ਉਹਨੂੰ ਕੀ ਹੈ ਲੋਸਿਸ ਹੋ ਜਾਊਗਾ ਜਿਹਦੇ ਨਾਲ ਕੀ ਉਹਦਾ ਪਰਸਨਲ ਹੈ ਜਿਹੜਾ ਲੋਅਰ ਏਰੀਆ ਦੇ ਉੱਤੇ ਇਨਫੈਕਸ਼ਨ ਹੈ ਜਿਹੜਾ ਉਹ ਜ਼ਿਆਦਾ ਰਹੇਗਾ. ਰਪਚਰ ਯੂਟਰਸ ਯੂਟਰਸ ਹੈ ਜਿਹੜੀ ਉਹ ਰਪਚਰ ਹੋ ਸਕਦੀ ਹੈ ਡਿਊਰਿੰਗ ਟੂ ਦਾ ਰੀਕਰੈਂਟ ਅਬੋਰਸ਼ਨਸ ਦੇ ਨਾਲ ਉਹ 'ਚ ਵੀਕਨੈਸ ਆਏਗੀ. ਜਿੱਦਾਂ ਜਿੱਦਾਂ ਬੇਬੀ ਦੀ ਇਲਾਸਟੀਸਿਟੀ ਹੋਏਗੀ ਨੈਕਸਟ ਟਾਈਮ ਪ੍ਰੈਗਨੈਂਸੀ ਦੇ ਵਿੱਚ ਤਾਂ ਯੂਟਰਸ ਵੀਕ ਹੈ ਸੋ ਜਿਹਦੇ ਕਰਕੇ ਉਹ ਈਜ਼ਲੀ ਰਪਚਰ ਹੋ ਸਕਦੀ ਆ. ਫੇਲਡ ਅਬੋਰਸ਼ਨ ਐਂਡ ਦਾ ਕੰਟੀਨਿਊਸਡ ਪ੍ਰੈਗਨੈਂਸੀ. ਹੁਣ ਇਹਦੇ ਵਿੱਚ ਇਹ ਵੀ ਚਾਂਸਸ ਹੋ ਸਕਦੇ ਆ ਕਿ ਅਬਸਟ੍ਰੈਕਟਿਕਲੀ ਕੀ ਹੈ ਕਿ ਜਿਹੜਾ ਅਬੋਰਸ਼ਨ ਹੈ ਉਹ ਫੇਲਡ ਹੋ ਜਾਵੇ ਲਾਈਕ ਦੈਟ ਦਾ ਮੈਡੀਕਲ ਕੰਡੀਸ਼ਨ ਕਿੱਟ ਦੇ ਥਰੂ ਤੇ ਪ੍ਰੈਗਨੈਂਸੀ ਹੈ ਜਿਹੜੀ ਉਹ ਕੰਟੀਨਿਊ ਰਹੇ ਤੇ ਜਿਹਦੇ ਨਾਲ ਕੀ ਫਰਦਰ ਫੀਟਸ ਦੇ ਵਿੱਚ ਵੀ ਕੰਪਲੀਕੇਸ਼ਨਸ ਆ ਸਕਦੀਆਂ ਨੇ. ਮੋਰਟੈਲਿਟੀ ਮੋਰਟੈਲਿਟੀ ਦੇ ਵਿੱਚ ਕੀ ਆ ਫਸਟ ਟ੍ਰਾਈਮਿਸਟਰ ਦਾ ਮੈਟਰਨਲ ਡੈਥ ਇਜ਼ ਲੋਐਸਟ. ਇਹਦੇ ਵਿੱਚ ਕੀ ਮੋਰਟੈਲਿਟੀ ਕੀ ਆ ਫਸਟ ਟ੍ਰਾਈਮਿਸਟਰ 12 week ਤੱਕ ਪ੍ਰੈਗਨੈਂਸੀ ਦੇ ਵਿੱਚ ਜੇ ਅਸੀਂ ਫਸਟ ਫਾਰਮ ਦੇ ਵਿੱਚ ਅਬੋਰਸ਼ਨ ਕਰਦੇ ਹਾਂ ਤਾਂ ਜਿਹੜੀ ਮਦਰ ਦੀ ਡੈਥ ਆ ਉਹਦੇ ਚਾਂਸਿਸ ਘੱਟ ਹੁੰਦੇ ਨੇ ਬਟ ਦਾ ਮਿਡ ਸਟਰਮ ਦੇ ਵਿੱਚ ਕੀ ਆ ਜਿਹੜੇ ਉਹਦੇ ਚਾਂਸਿਸ ਆ 5-6 times ਜ਼ਿਆਦਾ ਹੋ ਜਾਂਦੇ ਨੇ ਐਸ ਦਾ ਕੰਪੇਅਰ ਆਫ ਫਸਟ ਟ੍ਰਾਈਮਿਸਟਰ. ਥੈਂਕ ਯੂ ਸਟੂਡੈਂਟ.